गुड मॉर्निंग बेटा। बेटा आज अपन पढ़ेंगे पार्ट सिक्स भोजन दी कदर। ठीक है कि सानू खाने दी इज्जत रिस्पेक्ट करनी चाहिदी आ। सानू भोजन जेड़ा वह व्यर्थ नहीं सुटना चाहिदा। पाठ का उद्देश विद्यार्थियों नू खान पीन वालियां चीजा दी कदर करन दी प्रेरणा देनी। इस लैसन दे विच सानू की दस्या गया कि सानू जड़ियां खान पीन वाली चीजा ने उन्हां दी की करनी चाहिदी आ, इज्जत करनी चाहिदी है। सोनू एक बहुत ही होशियार मुंडा सी। होशियार दा मतलब लायक, होशियार दा मतलब लायक। पढ़ाई विच होशियार, खेडां विच अव्वल, अव्वल मतलब पहले स्थान ते, अते स्कूल दे होर कई मुकाबलियां विच ओ जेतू कामयाब, जेतू दा मतलब कामयाब ही रहिंदा। ओ अपने अध्यापकां अते अपने मित्रां दा भी बहुत चहेता सी। चहेता मतलब पसंद, जिनू बहुत ज्यादा लोग पसंद करते हों। पर उस विच एक घाट सी, घाट मतलब कमी। ओ खान पीन दे मामले विच बहुत लापरवाही बरतदा सी। लापरवाही का मतलब अनगहली। देखो बेटा जेड़ा सोनू आ बहुत ही होशियार आ, हर एक चीज दे विच ओ पहले स्थान ते आंदा, उन्हूं सारे बहुत प्यार करदे आ। पर उसदे विच इक घाट है, वह कादी घाट है, खाण पीन दी घाट आ। उहदे विच कुछ चीज़ां नूं ओ बहुत पसंद करदा सी ते कुछ चीज़ां नूं ना पसंद। उस नूं खाण लई जिहड़ी भी चीज़ पसंद हुंदी सी उस दी ओ लोड़ तों वध मात्रा खा लैंदा अते अपने दोपहर दे खाने दे डब्बे विच भी भर लैंदा। जेड़ी चीज उस नूं पसंद ना हुंदी उस दी भरी भराई प्लेट विचे छड दिंदा। उस दी मां उस दी खाने नूं इस तरह बर्बाद, बर्बाद दा मतलब नष्ट, बेकार करन दी आदत तो बहुत परेशान सी। परेशान मतलब दुखी। सोनू दी मां की सीगी, ओदी खान पीन दे मामले तो बहुत दुखी सीगी। मां ने सोनू नू बहुत बार समझाया कि सानू खान वाली हर चीज दा सतिकार करना चाहिदा है, क्योंकि दुनिया विच बहुत गिनती लोग अजिहे हन जिन्ना नू एक वक्त मतलब टाइम समा दा खाना भी नसीब नहीं हुंदा। सानू परमात्मा दा धन्नवाद करना चाहिदा है कि उसने सानू इन्ना समर्थ मतलब योग रखिया है कि असी तरह तरह दा भोजन खा सकते हाँ। तेनू खाना व्यर्थ नहीं सुटना चाहिदा। मां दे लख समझाउण तों बाद भी सोनू उत्ते कोई असर ना होया। उस दी मां दी दिली मतलब दिल तों इच्छा सी के छेती तो छेती सोनू नू खान दियां वस्तुआं दा सतिकार करना आ जाना चाहिदा है। मां ने उस दी मां ने परमात्मा अग्गे दुआ मतलब बेनती कीती के उसदे पुत्र नू सुमत आवे। सुमत मतलब चंगी मत, बुद्धि। कुछ दिनां बाद ही स्कूल विच वर्ल्ड फूड डे मनाउण दा ऐलान होया, जिस विच मौखिक मतलब बोल के अते लिखती मतलब लिख के मुकाबले होए। इन्हां विच सोनू ने भी भाग लिया। विटामिन दी जानकारी दे ज्ञान मुकाबले विच सोनू पहले नंबर ते आया। दूजे दिन स्कूल दे सारे विद्यार्थियों नू खान वालियां चीज़ां ते बनियां छोटियां छोटियां कई वीडियो विखाईयां गईयां। की सीगा
ਉਹਦੀ ਮਾਂ ਦੀ ਇੱਛਾ ਸੀ ਕਿ ਉਹ ਖਾਣ ਪੀਣ ਵਾਲੀਆਂ ਵਸਤੂਆਂ ਦਾ ਸਤਿਕਾਰ ਕਰੇ। ਉਸਨੇ ਰੱਬ ਅੱਗੇ ਵੀ ਦੁਆ ਕੀਤੀ ਕਿ ਉਸਦਾ ਬੱਚਾ ਖਾਣ ਪੀਣ ਵਾਲੀਆਂ ਵਸਤੂਆਂ ਦੀ ਕਦਰ ਕਰੇ। ਫਿਰ ਉਹਨਾਂ ਦੇ ਸਕੂਲ ਵਿੱਚ ਵਰਲਡ ਫੂਡ ਡੇ ਮਨਾਇਆ ਗਿਆ ਅਤੇ ਉਹਨਾਂ ਦੇ ਉੱਪਰ ਉਹਨਾਂ ਨੂੰ ਛੋਟੀਆਂ ਛੋਟੀਆਂ ਵੀਡੀਓ ਵਿਖਾਈਆਂ ਗਈਆਂ। ਉਹਨਾਂ ਵਿੱਚੋਂ ਪਹਿਲੀ ਵੀਡੀਓ ਇਹ ਸੀ ਕਿ ਕੋਈ ਵੀ ਖਾਣ ਵਾਲੀ ਵਸਤੂ ਜਦ ਤੁਹਾਡੀ ਪਲੇਟ ਵਿੱਚ ਪਹੁੰਚਦੀ ਹੈ ਤਾਂ ਉਸ ਤੋਂ ਪਹਿਲਾਂ ਉਸ ਵਿੱਚ ਕਿੰਨੇ ਲੋਕਾਂ ਦੀ ਮਿਹਨਤ ਜੁੜੀ ਹੁੰਦੀ ਹੈ। ਜਿਸ ਤਰ੍ਹਾਂ ਇੱਕ ਬਰਗਰ ਦੀ ਕਹਾਣੀ ਸੀ, ਬਰਗਰ ਤਿਆਰ ਕਰਨ ਲਈ ਪਹਿਲਾਂ ਕਿਸਾਨ ਕਿੰਨੀ ਮਿਹਨਤ ਨਾਲ ਕਣਕ ਉਗਾਉਂਦਾ ਹੈ, ਕਣਕ ਨੂੰ ਬੀਜਣ ਤੋਂ ਲੈ ਕੇ ਮੰਡੀ ਤੱਕ ਬਾਜ਼ਾਰ ਤੱਕ ਮਤਲਬ ਲੈ ਜਾਣ ਦੀ ਵਿਧੀ ਤਰੀਕਾ ਕਿੰਨੀ ਔਖੀ ਹੈ। ਫਿਰ ਕਣਕ ਦਾ ਚੱਕੀ 'ਤੇ ਪੀਸਿਆ ਜਾਣਾ ਅਤੇ ਉਸ ਵਿੱਚੋਂ ਮੈਦੇ ਨੂੰ ਵੱਖ ਕਰਨਾ, ਫਿਰ ਮੈਦਾ ਬੇਕਰੀ 'ਤੇ ਜਾਂਦਾ ਹੈ। ਬੇਕਮੈਨ ਕਿੰਨੀ ਮਿਹਨਤ ਨਾਲ ਉਹ ਆਟਾ ਤਿਆਰ ਕਰਦਾ ਹੈ ਜਿਸ ਨਾਲ ਬਰਗਰ ਬਣੇਗਾ। ਉਸ ਆਟੇ ਵਿੱਚ ਪੈਣ ਵਾਲੇ ਬੇਕਿੰਗ ਪਾਊਡਰ ਨੂੰ ਬਣਾਉਣਾ ਵੀ ਦੀ ਔਖੀ ਵਿਧੀ, ਅਤੇ ਫਿਰ ਭੱਠੀ ਵਿੱਚ ਰੱਖ ਕੇ ਉਸ ਆਦਮੀ ਦੁਆਰਾ ਬਰਗਰ ਦਾ ਬਣਾਉਣਾ ਅਤੇ ਪੈਕਟ ਵਿੱਚ ਬੰਦ ਕਰਕੇ ਬਰਗਰ ਤਿਆਰ ਕਰਨ ਵਾਲੇ ਕੋਲ ਜਾਣਾ। ਫਿਰ ਆਲੂ ਦੀ ਬਿਜਾਈ ਤੋਂ ਲੈ ਕੇ ਮੰਡੀ ਪੁੱਜਣ ਤੱਕ ਦਾ ਤਰੀਕਾ ਵਿਖਾਇਆ ਗਿਆ ਅਤੇ ਆਲੂ ਦੀ ਟਿੱਕੀ ਬਣਾਉਣ ਲਈ ਉਸ ਵਿੱਚ ਪੈਣ ਵਾਲੇ ਮਸਾਲਿਆਂ ਨੂੰ ਬਣਾਉਣ ਦੀ ਵਿਧੀ ਵੀ ਵੀਡੀਓ 'ਤੇ ਵਿਖਾਈ ਗਈ। ਇਹ ਸਾਰਾ ਕੁਝ ਵੇਖ ਵੇਖ ਕੇ ਵਿਦਿਆਰਥੀ ਹੈਰਾਨ ਹੋ ਰਹੇ ਸਨ। ਵੀਡੀਓ ਦੇ ਅੰਤ ਵਿੱਚ ਕਿਹਾ ਗਿਆ ਸੀ ਕਿ ਅਗਲੀ ਵਾਰ ਜਦ ਤੁਹਾਡੀ ਪਲੇਟ ਵਿੱਚ ਕੁਝ ਖਾਣ ਲਈ ਪਿਆ ਹੋਵੇ ਅਤੇ ਉਸ ਨੂੰ ਨਾ ਪਸੰਦ ਕਰਕੇ ਧੱਕਣ ਤੋਂ ਪਹਿਲਾਂ ਇੰਨਾ ਜ਼ਰੂਰ ਸੋਚ ਲੈਣਾ ਕਿ ਤੁਸੀਂ ਕਿੰਨੇ ਲੋਕਾਂ ਦੀ ਮਿਹਨਤ ਦਾ ਨਿਰਾਦਰ, ਬੇਕਦਰੀ, ਇੱਜ਼ਤ ਨਾ ਕਰਨਾ, ਅਪਮਾਨ ਕਰ ਰਹੇ ਹੋ। ਇੱਕ ਹੋਰ ਵੀਡੀਓ ਵਿੱਚ ਖਾਣਾ ਉਨਾ ਹੀ ਪਲੇਟ ਵਿੱਚ ਲੈਣ ਦੀ ਪ੍ਰੇਰਣਾ ਦਿੱਤੀ ਗਈ ਸੀ ਜਿੰਨੀ ਲੋੜ ਹੋਵੇ। ਉਸ ਵੀਡੀਓ ਵਿੱਚ ਵਿਖਾਇਆ ਗਿਆ ਸੀ ਕਿ ਕਿਸ ਤਰ੍ਹਾਂ ਦੁਨੀਆ ਵਿੱਚ ਕਈ ਥਾਵਾਂ 'ਤੇ ਕਰੋੜਾਂ ਲੋਕ ਭੁੱਖੇ ਢਿੱਡ ਸੌਂਦੇ ਹਨ ਅਤੇ ਖਾਣੇ ਵਿੱਚ ਇੱਕ ਇੱਕ ਦਾਣੇ ਲਈ ਮੁਹਤਾਜ ਹਨ। ਮੁਹਤਾਜ ਮਤਲਬ ਨਿਰਭਰ ਹੋਣਾ ਕਿਸੇ 'ਤੇ। ਉਸ ਵਿੱਚ ਕੁਝ ਗਰੀਬ ਬੱਚਿਆਂ ਨੂੰ ਪੱਤਲਾਂ 'ਚੋਂ ਭੋਜਨ ਚੱਟਦੇ ਵਿਖਾਇਆ ਗਿਆ ਸੀ ਅਤੇ ਕੁਝ ਕੂੜੇ ਦੇ ਢੇਰ 'ਚੋਂ ਬਚਿਆ ਖੁਚਿਆ ਖਾਣਾ ਚੁੱਕ ਕੇ ਆਪਣੀ ਭੁੱਖ ਸ਼ਾਂਤ ਕਰ ਰਹੇ ਸਨ। ਕੀ ਸੀਗਾ ਬੇਟਾ, ਦੇਖੋ ਕਈ ਲੋਕਾਂ ਨੂੰ ਭੋਜਨ ਮਿਲਦਾ, ਉਹ ਉਸਦੀ ਰਿਸਪੈਕਟ ਨਹੀਂ ਕਰਦੇ, ਪਰ ਕਈਆਂ ਨੂੰ ਭੋਜਨ ਨਹੀਂ ਮਿਲਦਾ। ਤੁਸੀਂ ਦੇਖਿਆ ਹੋਏਗਾ ਮਾਰਕੀਟ ਵਿੱਚ ਕਿਸ ਤਰ੍ਹਾਂ ਗਰੀਬ ਬੱਚੇ ਕੂੜੇ ਦੇ ਢੇਰ ਵਿੱਚੋਂ ਖਾਣਾ ਚੁੱਕ ਕੇ ਆਪਣਾ ਪੇਟ ਭਰਦੇ ਨੇ। ਵੀਡੀਓ ਵੇਖ ਰਹੇ ਸਾਰੇ ਬੱਚਿਆਂ ਦੀਆਂ ਅੱਖਾਂ ਵਿੱਚ ਇਹ ਦ੍ਰਿਸ਼ ਵੇਖ ਕੇ ਜ਼ੋਰਦਾਰ ਹੰਝੂ ਵਗਣ, ਹੰਝੂ ਮਤਲਬ ਅਥਰੂ, ਰੋਣਾ ਲੱਗੇ। ਸਕੂਲ ਦੇ ਪ੍ਰਿੰਸੀਪਲ ਨੇ ਅੰਤ ਵਿੱਚ ਬੱਚਿਆਂ ਨੂੰ ਕਿਹਾ ਕਿ ਇਹ ਵੀਡੀਓ ਫਿਲਮਾਈਆਂ ਨਹੀਂ ਗਈਆਂ, ਇਹ ਹਕੀਕਤ ਮਤਲਬ ਸੱਚਾਈ ਬਿਆਨ ਕਰਦੀਆਂ ਹਨ। ਇਸ ਲਈ ਅੱਜ ਤੋਂ ਤੁਸੀਂ ਸਾਰੇ ਪ੍ਰਣ ਕਰੋ, ਪ੍ਰਣ ਮਤਲਬ ਵਾਅਦਾ, ਬਚਨ, ਕੌਲ, ਕਿ ਕਦੇ ਖਾਣ ਵਾਲੀਆਂ ਚੀਜ਼ਾਂ ਦਾ ਨਿਰਾਦਰ ਨਹੀਂ ਕਰੋਗੇ ਅਤੇ ਨਾ ਹੀ ਖਾਣੇ ਨੂੰ ਅਜਾਈ ਗਵਾਓਗੇ। ਬੇਕਾਰ, ਅਜਾਈ ਦਾ ਮਤਲਬ ਬੇਕਾਰ। ਜੇ ਤੁਹਾਡੇ ਕੋਲ ਖਾਣ ਲਈ ਕੁਝ ਵੱਧ ਹੈ ਤਾਂ ਤੁਸੀਂ ਲੋੜਵੰਦ, ਜਿਹਨੂੰ ਜ਼ਰੂਰਤ ਹੋਵੇ, ਨੂੰ ਦਿਓਗੇ। ਉਸ ਤੋਂ ਬਾਅਦ ਸੋਨੂੰ ਨੂੰ ਭੋਜਨ ਦੇ ਮਹੱਤਵ ਦਾ ਅਹਿਸਾਸ ਮਤਲਬ ਅਨੁਭਵ ਹੋ ਗਿਆ ਅਤੇ ਉਸਨੇ ਕਦੇ ਪਲੇਟ ਵਿੱਚ ਖਾਣਾ ਨਹੀਂ ਛੱਡਿਆ ਅਤੇ ਨਾ ਹੀ ਲੋੜ ਤੋਂ ਵੱਧ ਖਾਣਾ ਆਪਣੀ ਪਲੇਟ ਵਿੱਚ ਰੱਖਿਆ। ਖਾਣ ਤੋਂ ਪਹਿਲਾਂ ਅਤੇ ਬਾਅਦ ਵਿੱਚ ਉਹ ਪਰਮਾਤਮਾ ਦਾ ਸ਼ੁਕਰਾਨਾ, ਧੰਨਵਾਦ
करना कदे भी नहीं भुलिया। सो प्यारे बच्चों, सानू भोजन की इज्जत करनी चाहिए है, सानू भोजन व्यर्थ नहीं गवाना चाहिए, सानू भोजन उन्ना ही खाना चाहिए जिन्नी सानू उसकी लोड़ है। धन्यवाद।